ਸਤਿ ਸ਼੍ਰੀ ਅਕਾਲ। ਫ੍ਰੀ ਮੀਡੀਆ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਵਿੱਚ ਸਭ ਤੋਂ ਪਹਿਲਾਂ ਹੈਡਲਾਈਨਸ। ਗੁਰਦਾਸਪੁਰ ਦੇ ਦੀਨਨਗਰ ਥਾਣੇ 'ਤੇ ਹੌਲਨਾਕ ਅੱਤਵਾਦੀ ਹਮਲਾ, ਸਾਰੇ 3 ਅੱਤਵਾਦੀਆਂ ਨੂੰ ਪੁਲਿਸ ਅਤੇ ਸੁਰੱਖਿਆ ਬਲਾਂ ਨੇ ਮਾਰ ਮੁਕਾਇਆ। ਅੱਤਵਾਦੀ ਹਮਲੇ 'ਚ SP ਬਲਜੀਤ ਸਿੰਘ ਸਮੇਤ 3 ਪੁਲਿਸ ਮੁਲਾਜ਼ਮਾਂ ਦੀ ਮੌਤ, 3 ਆਮ ਨਾਗਰਿਕ ਵੀ ਬਣੇ ਹਮਲੇ ਦਾ ਸ਼ਿਕਾਰ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹਮਲੇ ਦੀ ਜ਼ਿੰਮੇਵਾਰੀ ਕੇਂਦਰ 'ਤੇ ਸੁੱਟੀ, ਕਿਹਾ ਸਰਹੱਦ ਪਾਰ ਤੋਂ ਆਏ ਸਨ ਅੱਤਵਾਦੀ, ਕੇਂਦਰ ਰੋਕਣ 'ਚ ਰਹੀ ਅਸਫਲ। ਹਮਲੇ ਤੋਂ ਬਾਅਦ ਬੋਲੇ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ, ਕਿਹਾ ਹਮਲੇ ਪਿੱਛੇ ਹੋ ਸਕਦਾ ਖਾਲਿਸਤਾਨੀਆਂ ਦਾ ਹੱਥ। ਬੁਲੰਡ ਵਿੱਚ ਸਭ ਤੋਂ ਪਹਿਲਾਂ ਖਬਰ ਗੁਰਦਾਸਪੁਰ ਤੋਂ, ਜਿੱਥੋਂ ਦੇ ਦੀਨਾਨਗਰ ਥਾਣੇ 'ਚ ਇੱਕ ਹੌਲਨਾਕ ਅੱਤਵਾਦੀ ਹਮਲਾ ਹੋਇਆ। ਪੁਲਿਸ ਅਤੇ ਸੁਰੱਖਿਆ ਬਲਾਂ ਨੇ ਲਗਭਗ 11 ਘੰਟੇ ਚੱਲੀ ਮੁੱਠਭੇੜ ਦੌਰਾਨ ਸਾਰੇ ਦੇ ਸਾਰੇ 3 ਅੱਤਵਾਦੀਆਂ ਨੂੰ ਮਾਰ ਮੁਕਾਇਆ। ਪੰਜਾਬ ਦੇ ਦੀਨਾਨਗਰ ਵਾਸੀਆਂ ਦੀ ਜਾਗ ਸੋਮਵਾਰ ਗੋਲੀਆਂ ਨਾਲ ਖੁੱਲ੍ਹੀ। ਦੀਨਾਨਗਰ 'ਚ ਅੱਤਵਾਦੀਆਂ ਅਤੇ ਸੁਰੱਖਿਆ ਬਲਾਂ ਵਿਚਕਾਰ ਲਗਭਗ 11 ਘੰਟੇ ਚੱਲੀ ਮੁੱਠਭੇੜ ਸ਼ਾਮ ਵੇਲੇ ਜਾ ਕੇ ਖਤਮ ਹੋਈ। ਘਟਨਾ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦਹਿਸ਼ਤਗਰਦਾਂ ਨੇ ਸਭ ਤੋਂ ਪਹਿਲਾਂ ਗੁਰਦਾਸਪੁਰ 'ਚ ਦੀਨਾਨਗਰ 'ਚ ਜੰਮੂ ਜਾ ਰਹੀ ਬੱਸ ਉੱਤੇ ਫਾਇਰਿੰਗ ਕੀਤੀ, ਜਿਸ ਤੋਂ ਬਾਅਦ ਦਹਿਸ਼ਤਗਰਦਾਂ ਨੇ ਦੀਨਾਨਗਰ ਦੇ ਇੱਕ ਪੁਲਿਸ ਥਾਣੇ ਨੂੰ ਆਪਣੇ ਕਬਜ਼ੇ 'ਚ ਲੈ ਲਿਆ। ਪਹਿਲਾਂ ਇਹਨਾਂ ਗੋਲੀਆਂ ਬੱਸ ਸਟੈਂਡ 'ਤੇ ਬੰਦਾ ਮਾਰਿਆ, ਉੱਥੇ ਬੰਦਾ ਗੋਲੀ ਚਲਾ ਗਿਆ। ਮੈਂ ਕਿਹਾ ਆਮ ਹੀ ਹੋਣੇ ਅੱਤਵਾਦੀਆਂ ਬਾਰੇ, ਮੈਂ ਟੀਮ 'ਚ ਕਿੰਨੇ ਚਲਾਤੇ ਹੋ। ਮੈਂ ਉੱਧਰ ਨੂੰ ਗਿਆ, ਉੱਧਰ ਲੱਭੇ ਨਹੀਂ। ਮੁੜ ਕੇ SSP ਸਾਹਿਬ ਨੇ ਕਿਹਾ ਕਿ ਉਹ ਤਾਂ ਥਾਣੇ ਗੋਲੀਆਂ ਚਲਾਉਂਦੇ, ਤੁਸੀਂ ਉੱਥੇ ਜਾਓ। ਫਿਰ ਉੱਥੇ ਜੋ SP ਸਾਹਿਬ ਜੋ ਅਭੀ ਸ਼ਹੀਦ ਹੋਏ, ਆਪਕੇ ਜਬ ਆਪ ਵਹਾਂ ਥੇ ਤਬ? ਨਹੀਂ ਨਹੀਂ, ਮੇਰੇ ਬਾਅਦ 'ਚ ਆਏ, 3 ਜਣੇ ਜ਼ਖਮੀ ਆਏ ਉਦੋਂ, ਅਤੇ ਚੌਥਾ ਪਬਲਿਕ ਦਾ ਜਿਹੜਾ ਬੰਦਾ ਮਾਰਿਆ। ਕਿੰਨੇ ਆਦਮੀ ਦੇ ਤਬ ਥਾਣੇ ਮੇਂ ਪੁਲਿਸ ਕਰਮਚਾਰੀ ਕਿਤਨੇ ਥੇ ਜਬ ਇਹ ਹਮਲਾ ਹੁਆ? ਉਹਦਾ ਤਾਂ 7-8 ਹੀ, ਪਰ ਥਾਣੇ ਦੇ ਅੰਦਰ 4-5 ਹੀ, ਬਾਕੀ ਆਪਣੇ ਕਮਰਿਆਂ 'ਚ। ਬੱਸ ਕਾ ਵੇਟ ਕਰ ਰਹੇ ਥੇ ਇਹ ਬੱਸ ਸਟੈਂਡ ਕੇ ਬਾਹਰ ਦੀਨਾਨਗਰ, ਵਹਾਂ ਬਾਹਰ ਸੇ ਪਠਾਨਕੋਟ ਕੀ ਰੋਡ ਸੇ ਕਾਰ ਮੇਂ ਆਏ ਜੀ, ਵਾਈਟ ਕਾਰ ਮੇਂ, ਮਰੂਤੀ ਮੇਂ ਕੋਈ 4-5 ਆਦਮੀ ਥੇ, ਉਹਨਾਂ ਫੋਰਸ ਕੀ ਵਰਦੀ ਡਾਲੀ ਥੀ ਜੀ। ਕੌਣ ਸੀ ਫੋਰਸ? ਮੰਨ ਲਓ ਆਰਮੀ ਕੀ ਵਰਦੀ ਮੇਂ ਥੇ, ਔਰ ਪਿੱਛੇ ਫਾਇਰ ਕਰਦੇ ਆਏ। ਉਹਨੇ ਸੋਚਿਆ ਵੈਸੇ ਕੋਈ ਪਟਾਕੇ ਚਲਾ ਰਿਹਾ ਕੋਈ ਕੈਸੇ, ਔਰ ਬੱਸ ਸਟੈਂਡ ਕੇ ਬਿਲਕੁਲ ਬਾਹਰ ਆ ਕਰ ਬਾਹਰ ਆਪਣੀ ਕਾਰ ਮੇਂ ਸੇ ਆਪਣੀ ਗਨ ਨਿਕਾਲੀ ਸਾਲਟ, ਔਰ ਫਾਇਰਿੰਗ ਕਰਦੇ ਉਹ ਆਗੇ ਚਲੇ ਗਏ। ਪੁਲਿਸ ਮੁਤਾਬਕ ਪੰਜਾਬ ਪੁਲਿਸ ਵੱਲੋਂ ਲੀਡ ਕਰਕੇ ਕੀਤੀ ਗਈ ਜਵਾਬੀ ਕਾਰਵਾਈ 'ਚ 3 ਅੱਤਵਾਦੀਆਂ ਨੂੰ ਮਾਰ ਮੁਕਾਇਆ ਗਿਆ। ਪੂਰੇ ਓਪਰੇਸ਼ਨ 'ਚ SP ਬਲਜੀਤ ਸਿੰਘ ਸਮੇਤ 2 ਹੋਰ ਹੋਮਗਾਰਡਸ ਮਾਰੇ ਗਏ ਅਤੇ 3 ਆਮ ਨਾਗਰਿਕਾਂ ਦੀ ਵੀ ਜਾਨ ਚਲੀ ਗਈ। They killed one person at the bus stand in the morning, then they came to the police station here. They attacked the sentry. The sentry is injured and he is presently in the hospital. Three of our colleagues serving in the home guard attained martyrdom. The SHO came here, he was attacked, he sustained minor injuries. These assailants took shelter in a built-up premises in the rear of the police station. They were engaged by the Punjab police. And just a short time back, the 3 assailants have been killed in the encounter, and when we were engaging them, our SP attained martyrdom. So we have lost 4 security personnel. ਅੱਤਵਾਦੀਆਂ ਨੇ ਪੰਜਾਬ ਪੁਲਿਸ ਦੇ ਥਾਣੇ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ, ਇਸ ਪਿੱਛੇ ਹਮਲਾਵਰਾਂ ਦੇ ਕੀ ਇਰਾਦੇ ਸਨ, ਇਹ ਜਾਣਨ ਲਈ ਆਉਂਦੇ ਦਿਨਾਂ 'ਚ ਸਭ ਦੀਆਂ ਨਜ਼ਰਾਂ ਇਹ ਸਵਾਲਾਂ ਦੇ ਜਵਾਬ ਪਾਲਣ 'ਚ ਲੱਗੀਆਂ ਰਹਿਣਗੀਆਂ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, ਫ੍ਰੀ ਮੀਡੀਆ। ਪਰ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹਮਲੇ ਤੋਂ ਬਾਅਦ ਕੇਂਦਰ ਦੀ ਮੋਦੀ ਸਰਕਾਰ 'ਤੇ ਨਿਸ਼ਾਨਾ ਸਾਧਿਆ। ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਅੱਤਵਾਦੀ ਸਰਹੱਦ ਪਾਰ ਤੋਂ ਆਏ ਸਨ, ਜਿਨ੍ਹਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਸੀ। ਹੁਣ ਇੰਨਾ ਵੱਡਾ ਬਾਰਡਰ ਹੈ, ਹਾਂਜੀ, ਪਹਿਲਾਂ ਤਾਂ ਇਹ ਮੈਂ ਕਹਿਣਾ ਨਹੀਂ ਚਾਹੁੰਦਾ
ਕਿ ਬਾਰਡਰ ਨੂੰ ਸੀਲ ਕਰਨਾ ਤਾਂ ਸੈਂਟਰ ਗੌਰਮੈਂਟ ਦਾ ਕੰਮ ਹੈ ਨਾ ਜੀ, ਸਾਡੇ ਹੱਥ 'ਚ ਤਾਂ ਹੈ ਨਹੀਂ। ਬਾਰਡਰ ਤੋਂ ਹੀ ਆਉਂਦੇ ਨਾ ਬੰਦੇ, ਜੇ ਪਾਕਿਸਤਾਨ 'ਚ ਹੋਣ ਜਾਂ ਕਿਤੇ ਕਸ਼ਮੀਰ 'ਚ ਹੋਣ, ਇਸ ਕਰਕੇ ਕਈ ਵਾਰੀ ਉਹਨਾਂ ਦੇ ਅਲਰਟ ਹੋਣ ਤੋਂ ਬਾਅਦ ਵੀ ਕੋਈ ਕਮੀਆਂ ਜਾਂ ਕੋਈ ਅਜਿਹੀਆਂ ਜਗ੍ਹਾ ਹੁੰਦੀਆਂ ਜਿੱਥੋਂ ਫਿਰ ਇਹ ਬੰਦੇ ਆ ਜਾਂਦੇ। ਹਮਲੇ ਤੋਂ ਬਾਅਦ ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਨੂੰ ਕਰੜੇ ਹੱਥੀ ਲੈਂਦਿਆਂ ਸਵਾਲਾਂ ਦੇ ਘੇਰੇ 'ਚ ਖੜਾ ਕੀਤਾ ਅਤੇ ਹਮਲੇ ਪਿੱਛੇ ਕਿਹਾ ਕਿ ਹੋ ਸਕਦਾ ਖਾਲਿਸਤਾਨੀ ਪੱਖੀ ਲੋਕਾਂ ਦਾ ਹੱਥ ਹੋਵੇ। ਪੰਜਾਬ ਮੇ ਬਹੁਤ ਹਾਰਡ ਅਰਨਡ ਪੀਸ ਕੇ ਬਾਅਦ ਤਕਰੀਬਨ 23 ਸਾਲ ਗੁਜ਼ਰਨੇ ਕੇ ਬਾਅਦ ਇਹ ਇੱਕ ਸੀਰੀਅਸ ਫਿਰਦੀਨ ਅਟੈਕ ਹੁਆ ਹੈ ਔਰ ਇਸਕੋ ਗਵਰਨਮੈਂਟ ਆਫ ਇੰਡੀਆ ਕੋ ਇਨ ਆਈਸੋਲੇਸ਼ਨ ਨਹੀਂ ਦੇਖਣਾ ਚਾਹੀਏ। ਮੁਝੇ ਇਸ ਬਾਤ ਕਾ ਖਦਸ਼ਾ ਹੈ ਕਿ ਇਹ ਜੋ ਫੰਡਾਮੈਂਟਲਿਸਟ ਔਰ ਖਾਲਿਸਤਾਨੀ ਐਲੀਮੈਂਟਸ ਹੈ ਵੋ ਆਗੇ ਸੇ ਬਹੁਤ ਪ੍ਰੋਐਕਟਿਵ ਪੰਜਾਬ ਮੇ ਔਰ ਦੇਸ਼ ਕੇ ਬਾਹਰ ਵੀ ਹੋਏ ਔਰ ਮੈਂ ਸਮਝਤਾ ਹੂੰ ਕਿ ਖੁਦਾ ਨਾ ਖਾਸਤਾ ਮੁਝੇ ਜੋ ਨਜ਼ਰ ਆ ਰਿਹਾ ਯੇ ਨਾ ਹੋ ਕਿ ਜੇ ਐਂਡ ਕੇ ਟੈਰਿਸਟ ਆਊਟਫਿਟਸ ਔਰ ਖਾਲਿਸਤਾਨੀ ਆਊਟਫਿਟਸ ਜੋ ਪਾਕਿਸਤਾਨ ਮੇ ਬਹੁਤ ਦੇਰ ਸੇ ਬੈਠੇ ਹੋਏ ਔਰ ਟ੍ਰੇਨਡ ਹੈ ਔਰ ਜਿਨ ਪਰ ਬਹੁਤ ਲੰਬੇ ਅਰਸੇ ਸੇ ਦਬਾਵ ਥਾ ਪਾਕਿਸਤਾਨੀ ਏਜੰਸੀਜ਼ ਕਾ ਕਿ ਆਪ ਜਾ ਕਰ ਹਿੰਦੁਸਤਾਨ ਮੇ ਔਰ ਪੰਜਾਬ ਮੇ ਇੱਕ ਦਫਾ ਫਿਰ ਰੀਗਰੁੱਪ ਕਰੋ ਔਰ ਆਪਣੀ ਐਕਟੀਵਿਟੀ ਸ਼ੁਰੂ ਕਰੋ, ਹੋ ਸਕਤਾ ਯੇ ਇਨਕਾ ਜੁਆਇੰਟ ਓਪਰੇਸ਼ਨ ਗਵਰਨਮੈਂਟ ਆਫ ਇੰਡੀਆ ਕੇ ਲੀਏ ਯੇ ਇੱਕ ਬਹੁਤ ਬੜਾ ਚੈਲੰਜ ਹੈ। ਉਧਰ ਸੋਮਵਾਰ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸੂਬੇ ਦੇ ਗ੍ਰਹਿ ਮੰਤਰੀ ਵੀ ਨੇ ਹਮਲੇ ਤੋਂ ਪਹਿਲਾਂ ਪੋਲੈਂਡ ਲਈ ਰਵਾਨਾ ਹੋ ਗਏ ਸਨ। ਪੋਲੈਂਡ ਤੋਂ ਜਾਰੀ ਪ੍ਰੈਸ ਨੋਟ 'ਚ ਉਪ ਮੁੱਖ ਮੰਤਰੀ ਨੇ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ ਅਤੇ ਹਮਲੇ ਦਾ ਸਾਹਮਣਾ ਕਰਨ ਵਾਲੇ ਪੰਜਾਬ ਪੁਲਿਸ ਦੇ ਜਵਾਨਾਂ ਦੀ ਤਾਰੀਫ਼ ਕਰਨ ਦੇ ਨਾਲ ਨਾਲ ਹਮਲੇ ਦੌਰਾਨ ਮਾਰੇ ਗਏ ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਵਾਲਿਆਂ ਨਾਲ ਦੁੱਖ ਦਾ ਇਜ਼ਹਾਰ ਵੀ ਕੀਤਾ। ਪੰਜਾਬ 'ਚ 25 ਸਾਲ ਬਾਅਦ ਇੱਕ ਵਾਰ ਮੁੜ ਤੋਂ ਵੱਡਾ ਅੱਤਵਾਦੀ ਹਮਲਾ ਹੋਇਆ। ਬੇਅੰਤ ਸਿੰਘ ਕਤਲਕਾਂਡ ਤੋਂ ਬਾਅਦ ਪੰਜਾਬ 'ਚ ਕਦੇ ਇੰਨੇ ਵੱਡੇ ਪੱਧਰ 'ਤੇ ਹਮਲੇ ਨੂੰ ਅੰਜਾਮ ਨਹੀਂ ਸੀ ਦਿੱਤਾ ਗਿਆ, ਪਰ ਸੋਮਵਾਰ ਦੇ ਵਾਕਿਆ ਬਾਰੇ ਪੂਰੀ ਡਿਟੇਲਸ ਹਜੇ ਹਾਸਿਲ ਨਹੀਂ ਹੋਈਆਂ। ਨਾ ਹੀ ਹਾਲੇ ਅੱਤਵਾਦੀਆਂ ਦੀ ਪਛਾਣ ਹੋਈ ਹੈ ਅਤੇ ਨਾ ਹੀ ਇਹ ਪਤਾ ਲੱਗਿਆ ਹੈ ਕਿ ਉਹ ਕਿੱਥੋਂ ਆਏ ਸਨ ਅਤੇ ਉਹਨਾਂ ਦਾ ਮਕਸਦ ਕੀ ਸੀ। ਸੁਰੱਖਿਆ ਮਾਹਰ ਮੰਨ ਰਹੇ ਨੇ ਕਿ ਸੋਮਵਾਰ ਦੇ ਵਾਕਿਆਂ ਨੂੰ ਪੰਜਾਬ 'ਚ ਅੱਗੇ ਅੱਤਵਾਦ ਅਤੇ ਖੜਕੂਵਾਦ ਦੇ ਵਾਕਿਆਂ ਨਾਲ ਮਿਲਾਉਣਾ ਸ਼ਾਇਦ ਅਜੇ ਜਲਦਬਾਜ਼ੀ ਹੋਏਗੀ ਅਤੇ ਸਹੀ ਨਹੀਂ ਹੈ। ਗੁਰਦਾਸਪੁਰ ਦੇ ਅੱਤਵਾਦੀ ਹਮਲੇ ਨੇ 20 ਸਾਲ ਪਹਿਲਾਂ ਦੇ ਉਹਨਾਂ ਪੰਨਿਆਂ ਨੂੰ ਇੱਕ ਵਾਰ ਮੁੜ ਤੋਂ ਪਲਟ ਦਿੱਤਾ ਜਿਸ ਨੂੰ ਹੁਣ ਸ਼ਾਇਦ ਕੋਈ ਵੀ ਵਾਚਣਾ ਨਹੀਂ ਸੀ ਚਾਹੁੰਦਾ, ਜਿਸ ਤੋਂ ਬਾਅਦ ਇੱਕ ਵਾਰ ਮੁੜ ਤੋਂ ਪੰਜਾਬ ਦੀ ਸੁਰੱਖਿਆ 'ਤੇ ਸਵਾਲ ਵੀ ਖੜ੍ਹੇ ਹੋ ਗਏ ਨੇ। 70 ਅਤੇ 80ਵੇਂ ਦੇ ਦਹਾਕਿਆਂ 'ਚ ਵੱਖਰਾ ਮੁਲਕ ਬਣਾਉਣ ਦੀ ਮੰਗ ਦੇ ਚੱਲਦਿਆਂ ਅਨੇਕਾਂ ਨੌਜਵਾਨ ਖੜਕੂਪੁਣੇ ਦੇ ਰਾਹ 'ਤੇ ਚੱਲ ਪਏ ਸਨ, ਜਿਸ ਨੇ ਬਾਅਦ 'ਚ ਆਪਰੇਸ਼ਨ ਬਲੂ ਸਟਾਰ ਨੂੰ ਵੀ ਜਨਮ ਦਿੱਤਾ। ਇਸ ਆਪਰੇਸ਼ਨ ਦੌਰਾਨ ਅਨੇਕਾਂ ਆਮ ਨਾਗਰਿਕਾਂ ਦੇ ਨਾਲ ਨਾਲ ਖੜਕੂ ਵੀ ਮਾਰੇ ਗਏ ਸਨ, ਜਿਸ ਤੋਂ ਬਾਅਦ ਇਹੋ ਆਪਰੇਸ਼ਨ ਬਲੂ ਸਟਾਰ ਹੀ ਇੰਦਰਾ ਗਾਂਧੀ ਦੀ ਮੌਤ ਦਾ ਕਾਰਨ ਬਣਿਆ, ਜਿਸ ਤੋਂ ਬਾਅਦ 84 ਸਿੱਖ ਵਿਰੋਧੀ ਕਤਲੇਆਮ ਨੂੰ ਯਾਦ ਕਰਦਿਆਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਕਈ ਅੱਤਵਾਦੀ ਹਮਲਿਆਂ ਅਤੇ ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਵਾਉਣ ਤੋਂ ਬਾਅਦ ਅਗਸਤ 1995 'ਚ ਪੰਜਾਬ ਦੇ ਤਤਕਾਲੀਨ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਆਤਮਘਾਤੀ ਹਮਲੇ 'ਚ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਖਾਲਿਸਤਾਨੀ ਪੱਖੀ ਬੱਬਰ ਖਾਲਸਾ ਗੁੱਟ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਸੀ, ਪਰ ਸੁਰੱਖਿਆ ਏਜੰਸੀਆਂ ਨੂੰ ਦਾਅਵਿਆਂ 'ਤੇ ਸ਼ੱਕ ਸੀ। ਸੋ ਸੋਮਵਾਰ ਦੇ ਗੁਰਦਾਸਪੁਰ ਹਮਲੇ ਨੇ ਇੱਕ ਵਾਰ ਮੁੜ ਤੋਂ ਕਾਲੇ ਦਿਨਾਂ ਦੀ ਯਾਦ ਕਰਵਾ ਦਿੱਤੀ। ਬਿਊਰੋ ਰਿਪੋਰਟ, ਫ੍ਰੀ ਮੀਡੀਆ। ਗੁਰਦਾਸਪੁਰ ਦੇ ਥਾਣਾ ਦੀਨਾਨਗਰ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਬੇਸ਼ੱਕ ਪੂਰੇ ਪੰਜਾਬ 'ਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਸੀ, ਪਰ ਬਠਿੰਡਾ 'ਚ ਹਾਲਤ ਆਮ ਵਾਂਗ ਦਿਖਾਈ ਦਿੱਤੀ। FMI ਟੀਮ ਨੇ ਜਦੋਂ ਸ਼ਹਿਰ ਦੇ ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਦਾ ਦੌਰਾ ਕੀਤਾ ਤਾਂ ਕਿਸੇ ਪਾਸੇ ਵੀ ਕੋਈ ਪੁਲਿਸ ਮੁਲਾਜ਼ਮ ਦਿਖਾਈ ਨਹੀਂ ਦਿੱਤਾ। ਹੋਰ ਤਾਂ ਹੋਰ, SSP ਇੰਦਰ ਮੋਹਨ ਨੇ ਸਾਰੇ ਮਾਮਲੇ 'ਤੇ ਕੈਮਰੇ ਅੱਗੇ ਕੁਝ ਵੀ ਕਹਿਣ ਤੋਂ ਸਾਫ਼ ਇਨਕਾਰ ਵੀ ਕੀਤਾ। ਬੀਤੇ ਦਿਨੀ ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਕੁੱਲੂ ਹਾਦਸਾ ਪੀੜਤਾਂ ਦਾ ਹਾਲ ਚਾਲ ਪੁੱਛਣ ਦੇ ਲਈ ਕਈ ਪਿੰਡਾਂ ਦਾ ਦੌਰਾ ਕੀਤਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਰਕਾਰ ਲਾਪਤਾ ਲੋਕਾਂ ਦੀ ਭਾਲ ਕਰ ਰਹੀ ਹੈ। ਇਸ ਮੌਕੇ ਉਪ ਮੁੱਖ ਮੰਤਰੀ ਅਤੇ ਕੇਂਦਰੀ ਮੰਤਰੀ ਨੇ ਪੀੜਤਾਂ ਦੀ ਹਰ ਸੰਭਵ ਸਹਾਇਤਾ ਕਰਨ ਦਾ ਭਰੋਸਾ ਵੀ ਦਿੱਤਾ। ਮੈਂ ਸਾਰਾ ਦੁੱਖ ਦੀ ਘੜੀ 'ਚ ਉਹਨਾਂ ਦੇ ਸਾਥ ਅਸੀਂ ਆਏ, ਸਾਥ ਦੇਣ ਵਾਸਤੇ ਆਏ ਹਾਂ। ਬੜਾ ਅਨਫੋਰਚੁਨੇਟ ਇੰਸੀਡੈਂਟ ਹੈ ਅਤੇ ਪੰਜਾਬ ਸਰਕਾਰ ਨੇ ਆਪਣੇ ਅਫਸਰ ਜਿਹੜੇ ਹੈਗੇ ਸਾਡੇ ਦੋਨੋਂ ਜ਼ਿਲ੍ਹਿਆਂ ਦੇ ਮੈਜਿਸਟਰੇਟ ਅਤੇ IG ਸਾਡੇ ਜਿਹੜੇ ਹੈਗੇ ਉੱਥੇ ਉਹਨਾਂ ਨੂੰ ਡਿਪਿਊਟ ਕੀਤਾ
ਸਾਰੀ ਰੈਸਕਿਊ ਓਪਰੇਸ਼ਨ ਸਾਰੇ ਉਹ ਦੇਖ ਰਹੇ ਹਨ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿਨ੍ਹਾਂ ਦੀ ਹਾਲੇ ਤੱਕ ਮਿਸਿੰਗ ਹੈ ਉਹਨਾਂ ਨੂੰ ਜੇ ਸਾਨੂੰ ਲੱਭ ਜਾਣ, ਜੇ ਜਿਉਂਦੇ ਲੱਭ ਜਾਣ ਬਹੁਤ ਵੱਡੀ ਖੁਸ਼ੀ ਹੋਊਗੀ। ਅਤੇ ਜੋ ਜੋ ਫੈਸਿਲਿਟੀ ਅਸੀਂ ਉੱਥੇ ਕ੍ਰੀਏਟ ਕੀਤੀ ਹੈ ਕਿ ਕਿਸੇ ਵੀ ਪਰਿਵਾਰ ਦੇ ਜੀ ਜਿਨ੍ਹਾਂ ਦੇ ਰਿਲੇਸ਼ਨਸ ਉੱਥੇ ਗਏ ਹੈ, ਸਾਡਾ ਉੱਥੇ ਕੰਟਰੋਲ ਰੂਮ ਖੁੱਲ੍ਹਾ ਹੈ, ਸਾਡੇ ਅਫਸਰ ਹੈਗੇ, ਉਹਨਾਂ ਨੂੰ ਉੱਥੇ ਕੰਟੈਕਟ ਵੀ ਕਰ ਸਕਦੇ। ਅਤੇ ਹੁਣ ਗੱਲ ਕਰਦੇ ਹਾਂ ਸੂਰਜ ਸਿੰਘ ਖਾਲਸਾ ਨਾਲ ਸੰਬੰਧਿਤ। 192 ਦਿਨਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਭੁੱਖ ਹੜਤਾਲ 'ਤੇ ਬੈਠੇ ਬਾਪੂ ਸੂਰਜ ਸਿੰਘ ਖਾਲਸਾ ਨੂੰ ਹੁਣ ਵਿਦੇਸ਼ਾਂ ਤੋਂ ਵੀ ਕਾਫੀ ਸਮਰਥਨ ਮਿਲਣਾ ਸ਼ੁਰੂ ਹੋ ਗਿਆ। ਐਤਵਾਰ ਨਿਊਜ਼ੀਲੈਂਡ, ਅਮੈਰੀਕਾ ਸਮੇਤ ਕਈ ਮੁਲਕਾਂ 'ਚ ਸੂਰਜ ਸਿੰਘ ਖਾਲਸਾ ਦੇ ਹੱਕ 'ਚ ਰੋਸ ਮੁਜ਼ਾਹਰੇ ਕੀਤੇ ਗਏ ਅਤੇ ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦੀ ਮੰਗ ਕੀਤੀ ਗਈ। ਇਸ ਦੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਲੰਬੇ ਸਮੇਂ ਬਾਅਦ ਮਾਮਲੇ 'ਤੇ ਚੁੱਪੀ ਤੋੜੀ ਹੈ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਸੂਰਜ ਸਿੰਘ ਮਾਮਲੇ 'ਤੇ ਛੇਤੀ ਹੀ ਕੋਈ ਠੋਸ ਫੈਸਲਾ ਲਵੇ। ਪੰਜਾਬ ਸਰਕਾਰ ਵੱਧ ਤੋਂ ਵੱਧ ਕੋਸ਼ਿਸ਼ ਕਰੇ ਜਿਨ੍ਹਾਂ ਨੂੰ ਰਿਹਾਅ ਕਰਵਾ ਸਕਦੀ ਆ ਜਾਂ ਪਰੋਲ ਦਵਾ ਸਕਦੀ, ਜੋ ਕੁਝ ਵੀ ਕਰਵਾ ਸਕਦੀ ਉਹ ਕਰਵਾਵੇ, ਤਾਂ ਕਿ ਬਾਪੂ ਸੂਰਜ ਸਿੰਘ ਦੀ ਜਾਨ ਜਿਹੜੀ ਬਹੁਤ ਕੀਮਤੀ ਹੈ ਉਹਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ। ਪਾਰਲੀਮਾਨੀ ਸਕੱਤਰ NK ਸ਼ਰਮਾ ਲੰਡਨ ਦੌਰੇ 'ਤੇ ਨੇ। ਇਸ ਮੌਕੇ ਉਹਨਾਂ ਨੇ UK 'ਚ ਰਹਿ ਰਹੇ ਪੰਜਾਬੀਆਂ ਨਾਲ ਮੁਲਾਕਾਤ ਕਰ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਦੱਸਿਆ। ਇਸ ਦੌਰਾਨ ਭਾਰਤੀ ਹਾਈ ਕਮਿਸ਼ਨ ਨੇ ਅਧਿਕਾਰੀਆਂ ਨੇ ਪਾਸਪੋਰਟ ਸੰਬੰਧੀ ਆ ਰਹੀਆਂ ਮੁਸ਼ਕਲਾਂ ਬਾਰੇ ਵੀ ਉਹਨਾਂ ਨੂੰ ਜਾਣੂ ਕਰਵਾਇਆ, ਜਿਸ ਦਾ ਉਹਨਾਂ ਨੇ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਦੂਜੇ ਪਾਸੇ ਪੰਜਾਬ ਦੇ ਸਾਬਕਾ ਵਿਧਾਇਕ ਇੰਦਰ ਇਕਬਾਲ ਸਿੰਘ ਅਟਵਾਲ ਵੀ ਅਮੈਰੀਕਾ ਦੇ ਦੌਰੇ 'ਤੇ ਨੇ। ਉਹਨਾਂ ਇਲਜ਼ਾਮ ਲਗਾਇਆ ਕਿ ਕੁਝ ਜਥੇਬੰਦੀਆਂ ਅਤੇ ਮੀਡੀਆ ਦਾ ਇੱਕ ਵਰਗ ਅਕਾਲੀ ਦਲ ਅਤੇ ਅਕਾਲੀ BJP ਗੱਠਜੋੜ ਦਾ ਅਕਸ ਖਰਾਬ ਕਰਨ ਦੀ ਫਿਰਾਕ 'ਚ ਹੈ। ਪੰਜਾਬ ਵਿੱਚ ਅਜਿਹਾ ਕੁਝ ਵੀ ਨਹੀਂ ਹੈ, ਇਸ ਲਈ ਉਹ ਇੱਥੇ ਸੱਚਾਈ ਉਜਾਗਰ ਕਰਨ ਆਏ ਨੇ। ਉਹਨਾਂ ਕਿਹਾ ਕਿ ਜੇਕਰ ਪ੍ਰਵਾਸੀ ਪੰਜਾਬੀਆਂ ਦੀਆਂ ਕੋਈ ਸਮੱਸਿਆਵਾਂ ਨੇ ਤਾਂ ਲੀਡਰ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਲਈ ਤਿਆਰ ਨੇ। ਅਟਵਾਲ ਨੇ ਕਿਹਾ ਕਿ ਅਕਾਲੀ ਦਲ ਸਰਕਾਰ ਦੇ ਰਾਜ 'ਚ ਚੌਤਰਫਾ ਤਰੱਕੀ ਹੋ ਰਹੀ ਹੈ ਅਤੇ ਸਾਰੇ ਵਰਗ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ। ਅਤੇ ਹੁਣ ਖਬਰ ਇਟਲੀ ਤੋਂ ਹੈ, ਜਿੱਥੋਂ ਦੇ ਬਾਰੀ ਜ਼ਿਲ੍ਹੇ ਦੇ ਸ਼ਹਿਰ ਮੋਦੂਗੋਨੀ ਵਿਖੇ ਪਟਾਕਾ ਬਣਾਉਣ ਵਾਲੀ ਫੈਕਟਰੀ 'ਚ ਹੋਏ ਬੰਬ ਧਮਾਕੇ ਦੌਰਾਨ 7 ਵਿਅਕਤੀ ਮਾਰੇ ਗਏ ਸਨ। ਇਹਨਾਂ 'ਚੋਂ 2 ਜਣੇ ਪੰਜਾਬ ਦੇ ਸਨ। 41 ਸਾਲਾ ਹਰਭਜਨ ਸਿੰਘ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਅਤੇ ਪ੍ਰਦੀਪ ਕੁਮਾਰ ਨਵਾਂ ਸ਼ਹਿਰ ਦੇ ਪਿੰਡ ਢਾਹਾਂ ਕਲੇਰਾਂ ਦਾ ਰਹਿਣ ਵਾਲਾ ਸੀ। ਇਹ ਦੋਵੇਂ ਵਿਅਕਤੀ ਆਪਣੇ ਪਰਿਵਾਰ ਮੈਂਬਰਾਂ ਦੇ ਨਾਲ ਪਿਛਲੇ ਕੁਝ ਸਾਲਾਂ ਤੋਂ ਇਟਲੀ ਵਿਖੇ ਰਹਿ ਰਹੇ ਸਨ। ਫਿਲਹਾਲ ਇਸ ਖਬਰਾਂ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਅਤੇ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਜੁੜੇ ਰਹੋ FMI ਨਿਊਜ਼ ਨਾਲ। ਇਸ ਤੋਂ ਪਹਿਲਾਂ ਕਿ ਮੈਂ ਫ੍ਰੀ ਮੀਡੀਆ ਇਨੀਸ਼ੀਏਟਿਵ ਦੀ ਗੱਲ ਕਰਾਂ, ਮੈਂ ਤੁਹਾਨੂੰ ਥੋੜ੍ਹਾ ਪਿੱਛੇ ਲੈ ਕੇ ਜਾਣਾ ਚਾਹੁੰਦਾ ਹਾਂ। ਕਈ ਵਾਰ ਵਿਰੋਧ ਜਿਤਾਉਣ ਅਤੇ ਚਿੱਠੀ ਪੱਤਰ ਤੋਂ ਬਾਅਦ ਅਖੀਰ ਨਿਊਜ਼ ਚੈਨਲ ਨੂੰ ਫਰਵਰੀ 2011 'ਚ ਪੰਜਾਬ ਦੇ ਕੇਵਲ ਨੈੱਟਵਰਕ ਤੋਂ ਹਟਾ ਦਿੱਤਾ ਗਿਆ। ਕਾਨੂੰਨੀ ਫੈਸਲਿਆਂ ਦੇ ਬਾਵਜੂਦ ਚੈਨਲ ਨੂੰ ਪੰਜਾਬ 'ਚ ਕੇਬਲ ਨੈੱਟਵਰਕ 'ਤੇ ਨਹੀਂ ਚੱਲਣ ਦਿੱਤਾ ਗਿਆ। ਜਿਵੇਂ ਕਿ ਹਰ ਕੋਈ ਜਾਣਦਾ ਹੈ ਕਿ ਕੇਬਲ ਕਾਟਲ ਉੱਤੇ ਇੱਕ ਤਾਕਤਵਰ ਸਿਆਸੀ ਘਰਾਣੇ ਦਾ ਅਸਰ ਹੈ ਜੋ ਨਿਊਜ਼ ਅਤੇ ਐਂਟਰਟੇਨਮੈਂਟ ਚੈਨਲ ਵੀ ਚਲਾਉਂਦੇ ਨੇ। ਇਹ 2 ਸਾਲ ਪਹਿਲਾਂ ਦੀ ਗੱਲ ਹੈ, ਹੁਣ ਮੈਂ ਵਾਪਸ ਆ ਗਿਆ ਇੱਕ ਵੱਖਰੇ ਰੂਪ 'ਚ ਜਿਸ ਨੂੰ ਚੁੱਪ ਨਹੀਂ ਕੀਤਾ ਜਾ ਸਕਦਾ। ਫ੍ਰੀ ਮੀਡੀਆ ਇਨੀਸ਼ੀਏਟਿਵ ਤੁਹਾਨੂੰ ਖਬਰਾਂ ਦੇ ਉਸ ਪਾਰ ਲਿਜਾਏਗਾ YouTube 'ਤੇ। ਇਸ ਤਬਦੀਲੀ, ਇਸ ਕੋਸ਼ਿਸ਼ ਦਾ ਹਿੱਸਾ ਬਣੋ ਸਾਡੇ ਨਾਲ, ਫ੍ਰੀ ਮੀਡੀਆ ਇਨੀਸ਼ੀਏਟਿਵ ਦੇ ਨਾਲ।